السلام علیکم جی, میں تھوڑا اپنا ہوسٹ بابا جی, سیو ہسٹوریکل پلیسز آف پاکستان, سیو گرودواراز اینڈ ٹیمپلز آف پاکستان, خالصہ راج فٹ اسٹیپس ان پاکستان. خالصہ راج فٹ اسٹیپس نو لے کے ایک واری میں پھر پہنچیا ہاں پنڈ دگری ہریاں. دگری ہریاں اگر تسی سیالکوٹ تو ظفر وال روڈ دے اتنے آدھے ہو تو تہنوں فیو کلو میٹرس کے اتنے جا کے جڑا ہے وہ 17 کلو میٹر تک جا کے تہنوں ملتا ہے پنڈ دگری ہریاں. دگری ہریاں جڑے پنڈ ہے یہ ویسے تو بہت ہی پرانا ہے, لیکن اس جڑے رہن والے باسی سن انہوں کے گھر تقریباً 20 گھر سن. ایتھے سردار کیسر جی کا گھر ہوں سی, چودھری سردار کیسر سنگھ جڑے اس پنڈ کے مہان سی, وڈے سن جڑے ریٹائرڈ صوبے دار سن, اور انہوں نے اپنی تمام ترجمہ پونجی جڑی سی وہ اس پنڈ کے اتنے ہی خرچ کر دیتی سی ریٹائر ہونے باہروں. ایک بڑا سکول بنایا, پرائمری سکول بنایا, پھر اس تو بعد انہوں کی خدمات نے کہ انہوں نے بہت زیادہ سارے غریباں لوگوں کو جدو 1935 دے وچ تاؤن دی بیماری پھیلتی ہے تو بہت زیادہ سارے لوگوں کے جڑے نے سکھ وہ مر جاندے نے, صرف ٹوٹل 4 تو 5 گھر بچتے ہیں. تو سردار کیسر سنگھ جی جڑے نے انہوں نے وہ گھر جڑے نے بینٹ کر دیتے اپنے بچیاں دے دوستاں یا انہوں دیا فیملیاں نو, اور ایک کار خیر یا کہہ لو تسی نیکی دا کام جڑا انہوں نے کیتا سی. اس تو بعد بھی لوگ انہوں نے اج بھی بہت اچھے لفظوں دے نال یاد کرتے ہیں. میرے دوست جڑے نے یادوندر سنگھ کیلیفورنیا آتے ہیں, انہوں نے ایک گرینڈ پیرنٹس کا جڑا ہے وہ گھر ہے پچھے جڑا تمہیں نظر آ رہا ہے, اچا چوبارا جڑا نظر آ رہا ہے, چودھری سردار کیسر سنگھ جی کا یہ چوبارا ہے. اور انہوں کے جڑے فادر نے انہوں کا نام سی بلکر سنگھ. بلکر سنگھ ہوئی 3 بھائی سن, بلکر سنگھ اور انہوں کے وڈے بھائی جڑے سن انہوں کا نام سی گربچن سنگھ, اور انہوں کی ایک سسٹر سی کرتار کور. کل ملا کے اس طرح 3 بھائی سن, اور جدوں سردار بلکر سنگھ جڑے نے وہ ایتھے 1937 پیدا ہوندے نے, ایتھے انہوں دے جڑے فادر فور فادرز دے جڑے دوست سن انہوں دے وچوں سی بابا بھاگ موچی, بابا رکھا تیلی اور میاں لال لوہار. انہوں انہوں نے جڑیاں سن اپنی زمینیں بھی دتیاں سن اور جڑا اپنے جگہ دے چوں گھر بھی بنا کے دیتے سن. تو ایک جڑا بندہ سی ایتھے انہوں دا والد دا مطلب کہ دوست جڑا سی بچپن دا, ایک دوست سی جنہوں نے مطلب کہ انہوں نے زیلدار نو مار دیتا سی, تے اس واسطے پھر انہوں نے فانسی ہو گئی سی. انہوں دا نام سی رحمت علی. اتھے انہاں دی ایگریکلچر لینڈ بھی سی چنگی پلی, اور اس تو بعد ایک باغ ہوندا سی, ایک خوہ ہوندا سی, اور ایک بابا بورڈ دا درخت ہوندا سی. تے بلکر سنگھ جی اور چودھری کیسر سنگھ جڑے نے اور بھائی گرچرن سنگھ اور کرتار کور جی دا جڑا گھر سی جتھے انہاں دا جنم ہویا, جنم بھومی ہوئی, اے والا گھر ہے پیچھے ایڑا نظر آ رہا ہے چوبارا جڑا اپنی بہت اچھی حالت دے وچ آؤ جی. یہ تسی دیکھو یہ دروازہ جڑا نظر آ رہا ہے تہانوں, یہ سردار کیسر سنگھ جی دی حویلی دا ہے, اور ہرویندر ویر جی یہ تواڈے گرینڈ پیرنٹس دا, اور چودھری بلکر سنگھ سدھو جی دا جڑا ہے یہ جنم بھومی ہے, اور کرتار کور بی بی کرتار کور جڑے نے انہاں دی یہ جنم بھومی ہے, اور یہ چوبارا جڑا انہوں کا نظر آ رہا ہے. بلکر سنگھ جی اس ویلے زندہ نے اور ایسٹ پنجاب وچ نے, اور اپنے فور فادرز کا گھر جڑا وہ دیکھنا چاہتے ہیں. تو یہ بعد یہ گھر جڑا سی الاٹ ہویا سی ایک ماسٹر صاحب کی فیملی نو, میں انہوں تو ریکویسٹ کیتی ہے اور ملن لی آیا. السلام علیکم جی. ماسٹر صاحب تھانوں پھر زحمت دیتی جی, تسی
ਇਸ ਸੋਹਣੇ ਘਰ ਦੇ ਤੁਸੀਂ ਮਾਲਕ ਹੋ, ਤੁਹਾਨੂੰ ਬਾਰ ਬਾਰ ਜਿਹੜਾ ਅਸੀਂ ਜ਼ਹਿਮਤ ਦਿੰਦੇ ਹਾਂ। ਆਪਣਾ ਇਸਮ ਸ਼ਰੀਫ ਦੱਸੋ ਸਰ। ਮੇਰਾ ਨਾਮ ਜਾਵੇਦ ਇਕਬਾਲ, ਵਲਦ ਹਾਜੀ ਮੁਹੰਮਦ ਇਕਬਾਲ। ਹਾਜੀ ਮੁਹੰਮਦ ਇਕਬਾਲ ਸਾਹਿਬ ਨੂੰ ਇਹ ਘਰ ਜਿਹੜਾ ਸੀ, ਜਿਹੜੇ ਲੋਕ ਮਾਈਗ੍ਰੇਟਿਡ ਆਏ ਸਨ ਉਹਨਾਂ ਨੂੰ ਇਹ ਘਰ ਅਲਾਟ ਹੋਏ ਸਨ। ਮਾਸਟਰ ਸਾਹਿਬ ਖੁਦ ਰਿਟਾਇਰਡ ਹੋ ਚੁੱਕੇ ਨੇ, ਜਾਵੇਦ ਇਕਬਾਲ ਹਾਂ, ਮਾਸਟਰ ਜਾਵੇਦ ਇਕਬਾਲ ਸਾਹਿਬ ਕੋਲ ਇਸ ਘਰ ਦਾ ਦੇਖ ਰੇਖ ਹੈ ਔਰ ਇਹਨਾਂ ਨੇ ਬੜੇ ਸੋਹਣੇ ਤਰੀਕੇ ਨਾਲ ਅੱਜ ਤੱਕ ਜਿਹੜਾ ਇਸ ਘਰ ਨੂੰ ਸਾਂਭ ਕੇ ਰੱਖਿਆ। ਬਲਕਰ ਸਿੰਘ ਜੀ, ਹਰਵਿੰਦਰ ਵੀਰ ਜੀ, ਇਹ ਤੁਹਾਡੇ ਪੁਰਖਾਂ ਦਾ ਘਰ ਹੈ। ਇਹ ਦੇਖੋ ਜਿੱਥੇ ਤੁਹਾਡੇ ਪੇਰੈਂਟਸ ਜਿਹੜੇ ਸਨ ਪੈਦਾ ਹੋਏ, ਤੁਹਾਡੀ ਭੂਆ ਜੀ, ਤੁਹਾਡੇ ਤਾਇਆ ਜੀ। ਇਹ ਉਸ ਘਰ ਦੇ ਸੋਹਣੇ ਦਰਵਾਜ਼ੇ, ਬਲੈਕ ਟਿਕ ਵੁੱਡ ਦੇ ਵਿੱਚ। ਮੈਂ ਅਕਸਰ ਜ਼ਿਕਰ ਕਰਨਾ ਤਾਂ ਲੋਕ ਮੈਨੂੰ ਪੁੱਛਦੇ ਨੇ ਬਲੈਕ ਟਿਕ ਵੁੱਡ ਮੀਨ, ਬਲੈਕ ਟਿਕ ਵੁੱਡ ਮੀਨ ਇੱਕ ਬਰਮਾ ਟੀਕ ਦੀ ਗੱਲ ਕਰ ਰਿਹਾ ਵਾਂ। ਬਰਮਾ ਟੀਕ ਉਹ ਵੁੱਡ ਹੁੰਦੀ ਹੈ ਜਿਹਨੂੰ ਕਿ ਦੀਮਕ ਨਹੀਂ ਲੱਗਦੀ, ਜਿਹਨੂੰ ਟਰਮਾਈਟ ਨਹੀਂ ਲੱਗਦੀ ਔਰ ਉਹ ਬਹੁਤ ਖੂਬਸੂਰਤ ਹਾਲਤ ਦੇ ਵਿੱਚ ਰਹਿੰਦੀ ਹੈ ਐਂਡ ਤੱਕ। ਇਹ ਦੇਖੋ ਤੁਸੀਂ, ਬਹੁਤ ਖੂਬਸੂਰਤ ਜਿਹੜੇ ਨੇ ਸਟਾਰਸ ਬਣੇ ਹੋਏ ਨੇ ਔਰ ਦੋ ਦਰਵਾਜ਼ੇ ਲੱਗਦੇ ਸਨ। ਇੱਕ ਦਰਵਾਜ਼ਾ ਇਸ ਪਾਸੋਂ ਸੀ, ਇਹ ਜਿੱਥੇ ਥੋੜ੍ਹਾ ਜਿਹਾ ਹੁਣ ਬਗੀਚਾ ਬਣਾਇਆ ਹੋਇਆ ਘਰ ਵਾਲਿਆਂ ਨੇ। ਬਹਾਰ ਜਿਹੜੀ ਹੈ ਜਾ ਰਹੀ ਹੈ ਔਰ ਫੁੱਲ ਜਿਹੜੇ ਨੇ ਉਹ ਹੁਣ ਖਿਲਕੇ ਮੁਰਝਾ ਰਹੇ ਨੇ। ਇੱਥੋਂ ਤੁਸੀਂ ਅੱਗੇ ਦੇਖੋ ਅਤੇ ਇਹ ਉਹ ਪੁਰਾਣਾ ਜਿਹੜਾ ਘਰ ਹੈ, ਤੁਹਾਡਾ ਰਸੋਈ ਘਰ ਜਿਹੜਾ ਸੀ ਉਹਦੇ ਬਾਹਰ ਵਾਲੀ ਜਗ੍ਹਾ ਔਰ ਇਹ ਫਸਟ ਫਲੋਰ ਹੈ, ਉਹ ਉੱਤੇ ਸੈਕਿੰਡ ਫਲੋਰ ਹੈ। ਪਿੰਡ ਦੇ ਵਿੱਚ ਅੱਜ ਵੀ ਸਭ ਤੋਂ ਉੱਚਾ ਚੁਬਾਰਾ ਜਿਹੜਾ ਹੈ ਉਹ ਸਰਦਾਰ ਕੇਸਰ ਸਿੰਘ ਜੀ, ਰਿਟਾਇਰਡ ਸੂਬੇਦਾਰ ਜਿਹੜੇ ਨੇ ਉਹਨਾਂ ਦਾ ਹੈ ਔਰ ਜਿਹੜੀ ਇਸ ਵਕਤ ਹਾਲ ਮੁਕਾਮ ਜਿਹੜੇ ਜਿਹੜੀ ਓਨਰਸ਼ਿਪ ਹੈ ਉਹ ਮਾਸਟਰ ਜਾਵੇਦ ਇਕਬਾਲ ਸਾਹਿਬ ਕੋਲ ਹੈ। ਮਾਸਟਰ ਜਾਵੇਦ ਇਕਬਾਲ ਸਾਹਿਬ ਨੇ ਪਹਿਲੇ ਵੀ ਰਿਕੁਐਸਟ ਕੀਤੀ ਸੀ ਕਿ ਅਗਰ ਹਰਵਿੰਦਰ ਵੀਰ ਜੀ, ਬਲਕਰ ਸਿੰਘ ਜੀ ਇੱਥੇ ਆਉਣਾ ਚਾਹਣ ਤਾਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਜੀ ਆਇਆਂ ਨੂੰ ਕਹਾਂਗੇ ਔਰ ਇਹ ਸਟੋਰ ਇਹ ਜੀ ਘਰ ਦਾ ਸਟੋਰ ਜਿਹੜਾ ਉਹੀ ਹੈ ਜਿਹੜਾ ਪੁਰਾਣਾ ਸੀ। ਅੱਜ ਵੀ ਉਹਨੂੰ ਬਿਲਕੁਲ ਉਸੇ ਤਰ੍ਹਾਂ ਹੀ ਇੱਥੇ ਉਹ ਲਸਣ, ਪਿਆਜ਼ ਔਰ ਘਰ ਦੀਆਂ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਸਨ ਇਹ ਰੱਖਣ ਵਾਸਤੇ ਔਰ ਉਹ ਉੱਪਰ ਵਾਲਾ ਜਿਹੜਾ ਆਲਾ ਹੈ ਇਹਦੇ ਅੰਦਰ ਵੀ ਜਿਹੜਾ ਸਟੋਰ ਰੂਮ ਹੈ ਛੋਟਾ ਜਿਹਾ ਜਿਹੜਾ ਕਿ ਇਤਿਹਾਸਿਕ ਹੈ। ਅਤੇ ਗਰਾਊਂਡ ਫਲੋਰ ਲਾਈਟ ਚੱਲ ਗਈ ਹੈ, ਅੱਛਾ ਉੱਤੇ ਚੱਲਣਾ ਹੈ ਫਿਰ, ਪਹਿਲੇ ਇੱਥੋਂ ਥੋੜ੍ਹਾ ਜਿਹਾ ਕਰ ਲਈਏ ਫਿਰ ਉੱਪਰ ਜਾਣਾ। ਅਤੇ ਇਹ ਗੱਲ ਕਰ ਰਿਹਾ ਸੀ ਮੈਂ ਕਿ ਇਸ ਪਿਆਰੇ ਜੀ ਜਗ੍ਹਾ ਦੀ ਜਿਹਦੇ ਮੁਤਲਕ ਮੈਂ ਤੁਹਾਨੂੰ ਕਿਹਾ ਕਿ ਮੈਨੂੰ ਬਹੁਤ ਪਸੰਦ ਹੈ ਇਹਦਾ ਵਰਕ ਜਿਹੜਾ ਪਸੰਦ ਹੈ। ਇਹ ਬਲਕਰ ਸਿੰਘ ਜੀ ਤੁਹਾਨੂੰ ਯਾਦ ਹੋਏਗਾ, ਤੁਸੀਂ ਇਸ ਦਰਵਾਜ਼ੇ 'ਚੋਂ ਔਰ ਇਸ ਦਰਵਾਜ਼ੇ 'ਚੋਂ ਕਰੋ ਅੰਦਰ ਬਾਹਰ ਔਰ ਆਉਂਦੇ ਜਾਂਦੇ ਹੋਵੋਗੇ। ਇਹ ਉਹ ਗਲੀ ਹੈ ਜਿੱਥੋਂ ਤੁਸੀਂ ਬਾਜ਼ਾਰੋਂ ਆਉਂਦੇ ਜਾਂ ਜਾਂਦੇ ਹੋਵੋਗੇ। ਇਹ ਸੋਹਣੀ ਬਾਰੀਆਂ ਜਿਨ੍ਹਾਂ ਦੇ ਉੱਤੇ ਅੱਜ ਵੀ ਫੁਲਕਾਰੀਆਂ ਕੱਢੀਆਂ ਹੋਈਆਂ ਨੇ ਔਰ ਇਹ ਖੂਬਸੂਰਤ ਨੇ। ਇਹ ਦੇਖੋ ਤੁਸੀਂ, ਸੇਮ ਉਹੀ ਚੀਜ਼ਾਂ, ਉਹੀ ਗੱਲਾਂ ਬਾਤਾਂ, ਉਹਨਾਂ ਦੇ ਵਿੱਚ ਕੋਈ ਚੀਜ਼ ਵੀ ਬਦਲੀ ਨਹੀਂ ਗਈ। ਉਹੀ ਤਿੰਨ ਕਮਰੇ, ਚਾਰ ਕਮਰੇ ਜਿਹੜੇ ਕਿ ਥੱਲੇ ਮੌਜੂਦ ਸਨ ਅੱਜ ਵੀ ਉਹ ਮੌਜੂਦ ਨੇ। ਇਹ ਬਲੈਕ ਟਿਕ ਵੁੱਡ ਦਾ ਕੰਮ ਹੈ, ਇਸ ਵਾਸਤੇ ਜ਼ਿਆਦਾ ਤੁਹਾਨੂੰ ਅੰਧੇਰਾ ਨਜ਼ਰ ਆਏਗਾ ਕਿਉਂਕਿ ਬਿਜਲੀ ਮੌਜੂਦ ਨਹੀਂ ਹੈ। ਔਰ ਉਸ ਤੋਂ ਬਾਅਦ ਇਹ ਦੇਖੋ ਤੁਸੀਂ, ਇਹ ਘਰ ਦੇ ਤੁਹਾਡੇ ਉਹੀ ਕਮਰੇ ਨੇ ਔਰ ਘਰ ਨੂੰ ਲੱਗੀਆਂ ਹੋਈਆਂ ਉਹੀ ਛੱਤਾਂ। ਇਹ ਦੇਖੋ ਉਹੀ ਬੂਹਿਆਂ ਦੇ ਡਿਜ਼ਾਇਨ, ਕੋਈ ਚੀਜ਼ ਜ਼ਰਾ ਬਰਾਬਰ ਵੀ। ਇਹ ਵਾਹਿਦ ਉਹ ਘਰ ਹੈ ਫਨਕਾਰਾਨਾ ਜਿਹਨੂੰ ਕਿ ਮੈਂ ਪਹਿਲੇ ਵੀ ਦਿਖਾ ਚੁੱਕਿਆ ਕਿ ਵੀ ਇਹ ਘਰ ਜਿਹੜਾ ਇਹਦੀ ਕੋਈ ਚੀਜ਼ ਨਹੀਂ ਅੱਜ ਤੱਕ ਬਦਲੀ ਗਈ। ਈਵਨ ਛੱਤਾਂ ਜਾਂ ਕੁਛ ਵੀ ਨਹੀਂ ਬਦਲਿਆ ਗਿਆ, ਤਮਾਮ ਦਾ ਤਮਾਮ ਉਹੀ ਕੁਛ ਹੈ। ਐਲਮਾਰੀਆਂ, ਬਾਰੀਆਂ, ਬੂਹੇ, ਈਵਨ ਜਿਹੜੇ ਇਹਦੇ ਫਰਸ਼ ਤੱਕ ਨੇ ਉਹਨਾਂ ਨੂੰ ਵੀ ਨਹੀਂ ਛੱਡਿਆ ਗਿਆ। ਆਓ ਮੈਂ ਤੁਹਾਨੂੰ ਲੈ ਚੱਲਣਾ ਵਾਂ ਹੁਣ ਫਸਟ ਫਲੋਰ ਵਾਲੇ ਪਾਸੇ। ਇਹ ਰਸੋਈ ਘਰ ਔਰ ਥੱਲੇ ਤਿੰਨ ਕਮਰੇ, ਇਹ ਹੁਣ ਉੱਪਰਲਾ ਫਸਟ ਫਲੋਰ ਹੈ ਜਿਹੜਾ। ਇਹ ਜਦੋਂ ਬਾਰਿਸ਼ ਆ ਜਾਂਦੀ ਸੀ ਤਾਂ ਇਹ ਜਗ੍ਹਾ ਦੇ ਉੱਤੇ
ਉਹ ਕੀਤਾ ਜਾਂਦਾ ਸੀ, ਸੇਵ ਕੀਤਾ ਜਾਂਦਾ ਸੀ ਬਿਸਤਰਿਆਂ ਨੂੰ ਔਰ ਦੂਸਰੀਆਂ ਚੀਜ਼ਾਂ ਨੂੰ। ਇਹ ਕਹਿ ਲਓ ਤੁਸੀਂ ਫਸਟ ਫਲੋਰ ਦੀ ਡਿਊੜੀ ਹੈ। ਔਰ ਫਿਰ ਇਹ ਫਸਟ ਫਲੋਰ ਦੇ ਉੱਤੇ ਦੋ ਕਮਰੇ ਨੇ। ਕੋਈ ਸ਼ੈ ਵੀ ਨਹੀਂ ਬਦਲੀ, ਸਭ ਕੁਛ ਉੱਥੇ ਦਾ ਉੱਥੇ ਹੀ ਹੈ। ਇਹ ਉਹ ਦੋ ਅਲਮਾਰੀਆਂ, ਫਿਰ ਹੈ ਛੱਤ ਦੀਆਂ ਸ਼ਤੀਰੀਆਂ, ਬਾਲੇ, ਈਵਨ ਪੰਖਾ ਲੱਗਣ ਤੋਂ ਪਹਿਲੇ ਜਿਹੜੇ ਕੱਪੜੇ ਦੇ ਪੱਖੇ ਲਾਏ ਜਾਂਦੇ ਸੀ ਉਹਨਾਂ ਦੇ ਕੁੰਡੇ ਵੀ ਅੱਜ ਤੱਕ ਬਾਕੀ ਨੇ। ਇਹ ਰੂਮ ਦਾ ਸਾਈਡ ਰੂਮ ਜਿੱਥੇ ਕਿ ਬਿਸਤਰ ਬਿਸਤਰ ਔਰ ਚਾਦਰਾਂ ਸ਼ਾਦਰਾਂ ਰਜ਼ਾਈਆਂ ਜਿਹੜੀਆਂ ਸਨ ਉਹ ਫਸਟ ਫਲੋਰ ਦੇ ਉੱਤੇ ਰੱਖੀਆਂ ਜਾਂਦੀਆਂ ਸਨ। ਇਹ ਕਮਰੇ 'ਚੋਂ ਦੂਸਰਾ ਕਮਰਾ ਲਿੰਕਡ ਹੈ ਫਸਟ ਫਲੋਰ ਦਾ। ਇਹ ਫਾਇਰ ਪਲੇਸ ਹੈ ਜੀ, ਬਹੁਤ ਅੱਛੇ ਤਰੀਕੇ ਨਾਲ ਮਾਸਟਰ ਹੋਣਾ ਨੇ, ਮੈਂ ਪਹਿਲੇ ਵੀ ਤਾਰੀਫ ਕੀਤੀ ਸੀ, ਮੈਂ ਹੁਣ ਵੀ ਤਾਰੀਫ ਕਰਨਾ ਵਾਂ ਕਿ ਮਾਸਟਰ ਸਾਹਿਬ ਨੇ ਇਸ ਘਰ ਨੂੰ ਹਾਲੇ ਤੱਕ ਤਾਂ ਬੜੀ ਕੋਸ਼ਿਸ਼ ਕੀਤੀ ਹੈ, ਲੇਕਿਨ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਇਹ ਦੇਖੋ ਤੁਸੀਂ ਹੁਣ ਦਰਾੜਾਂ ਪੈ ਰਹੀਆਂ ਨੇ, ਕੰਧਾਂ ਕਮਜ਼ੋਰ ਹੋ ਰਹੀਆਂ ਨੇ। ਉਸ ਤੋਂ ਬਾਅਦ ਇਸ ਘਰ ਦੀ ਮਜ਼ੇਦਾਰ ਵਾਲੀ ਚੀਜ਼ ਜਿਹੜੀ ਹੈ ਉਹ ਇਹ ਵੇ ਕਿ ਇਹਦੇ ਜਿਹੜਾ ਉੱਤੇ ਸੈਕਿੰਡ ਫਲੋਰ ਹੈ ਉਹਦੇ ਤੋਂ ਪੂਰੇ ਪਿੰਡ ਦਾ ਔਰ ਲਾਗੇ ਲਾਗੇ ਦੇ ਮੁਕੰਮਲ ਏਰੀਏ ਦਾ ਨਜ਼ਾਰਾ ਹੁੰਦਾ ਹੈ। ਇਹ ਸਿਟਿੰਗ ਪਲੇਸ ਜਿੱਥੇ ਕਿ ਸੁਬਾਹ ਔਰ ਸ਼ਾਮ ਨੂੰ ਬਹਿ ਕੇ ਪੂਰੇ ਪਿੰਡ ਦਾ ਨਜ਼ਾਰਾ ਕੀਤਾ ਜਾਂਦਾ ਸੀ। ਬਾਹਰ ਕੌਣ ਹੈ ਛੱਤ ਤੋਂ ਦੇਖਿਆ ਜਾ ਸਕਦਾ ਸੀ। ਇੱਕ ਪਲੇਸ ਹੈ ਵੇ ਔਰ ਇੱਕ ਪਲੇਸ ਹੈ ਵੇ। ਅੱਜ ਵੀ ਜਿਹੜੇ ਮਾਡਰਨ ਚੁਬਾਰੇ ਨੇ ਪਿੰਡ ਦੇ ਉਹਨਾਂ ਤੋਂ ਵੀ ਇਹ ਕੱਚੀਆਂ ਛੱਤਾਂ, ਇਹ ਕੱਚੀ ਮਿੱਟੀ ਦੀਆਂ ਇੱਟਾਂ ਜਿਹੜੀਆਂ ਨੇ ਅੱਜ ਵੀ ਜ਼ਿਆਦਾ ਪਾਏਦਾਰ ਨੇ। ਇੱਕ ਇੱਕ ਇੱਟ, ਇੱਕ ਇੱਕ ਦਰੋ ਦੀਵਾਰ ਜਿਹੜਾ ਸੇਮ ਉਹੀ ਹੈ, ਕੁਝ ਬਦਲਿਆ ਨਹੀਂ। ਮਾਸਟਰ ਜੀ, ਸਰਦਾਰ ਕੇਸਰ ਹੋਣਾ ਬਾਰੇ ਤਾਂ ਤੁਸੀਂ ਅੱਗੇ ਵੀ ਗੱਲਬਾਤ ਹੋਈ ਸੀ ਕਿ ਉਹਨਾਂ ਨੂੰ ਲੋਕ ਜਿਹੜੇ ਨੇ ਅੱਜ ਵੀ ਬੜੇ ਅੱਛੇ ਤਰੀਕੇ ਨਾਲ ਯਾਦ ਕਰਦੇ ਨੇ, ਕਿਉਂਕਿ ਉਹਨਾਂ ਦੀਆਂ ਸਰਵਿਸਿਸ ਪਿੰਡ ਵਾਸਤੇ ਬੜੀਆਂ ਅੱਛੀਆਂ ਰਹੀਆਂ ਨੇ ਔਰ ਉਹਨਾਂ ਨੇ ਕਾਫੀ ਨੇਕ ਕੰਮ ਕੀਤੇ। ਕੁਛ ਬਜ਼ੁਰਗ ਸਨ ਲਾਸਟ ਟਾਈਮ, ਉਹਨਾਂ ਨੇ ਵੀ ਦੱਸਿਆ ਸੀ ਕਿ ਉਹਨਾਂ ਨੇ ਆਪਣਾ ਜਿਹੜੀ ਜਗ੍ਹਾ ਸੀ, ਘਰ ਸਨ ਵੱਡੇ ਵੱਡੇ ਕਮਰੇ, ਉਹ ਪ੍ਰਾਇਮਰੀ ਸਕੂਲ ਬਣਾਇਆ ਔਰ ਫਿਰ ਪਿੰਡ ਦੇ ਨਾਮ ਕੀਤਾ। ਉੱਥੇ ਬੜੇ ਬੱਚਿਆਂ ਨੇ ਤਾਲੀਮ ਹਾਸਿਲ ਕੀਤੀ ਔਰ ਈਵਨ ਜਿਹੜੇ ਗਰੀਬ ਲੋਕ ਸਨ ਜਦੋਂ ਉਹਨਾਂ ਦੀ ਫੈਮਿਲੀ ਦੇ ਕਾਫੀ ਲੋਕ ਮਰ ਗਏ ਉਹਦੇ ਤਾਉਣ ਦੀ ਬਿਮਾਰੀ ਦੇ ਨਾਲ, ਅਤੇ ਫਿਰ ਉਹਨਾਂ ਨੇ ਉਹੀ ਜਿਹੜੇ ਘਰ ਸਨ ਬਣੇ ਬਣਾਏ ਉਹ ਆਪਣੇ ਜਿਹੜੇ ਦੋਸਤ ਨੇ ਬਾਬਾ ਚਿਰਾਗ ਔਰ ਬਾਬਾ ਅੱਲਾ ਰੱਖਾ ਔਰ ਜਿਹੜਾ ਨਾਲ ਵਾਲਾ ਹੈ ਬਾਬਾ ਅੱਲਾ ਰੱਖਾ ਵੱਲ ਬਖਸ਼ੀ ਲੋਹਾਰ। ਅੱਛਾ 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 ਜੀ, ਇਹ ਜੀ ਇਹ ਘਰ ਬਿਲਕੁਲ ਨਾਲ ਜਿਹੜਾ ਜੁੜਿਆ ਹੋਇਆ ਬਾਬਾ ਅੱਲਾ ਰੱਖਾ ਵਲਦ ਬਖਸ਼ੀ ਲੋਹਾਰ ਵਲਦ ਬਖਸ਼ੀ ਲੋਹਾਰ ਜੀ। ਬਲਕਰ ਸਿੰਘ ਜੀ, ਤੁਹਾਨੂੰ ਤਾਂ ਯਾਦ ਆ ਗਿਆ ਹੋਏਗਾ, ਬਿਲਕੁਲ ਤੁਹਾਡੇ ਘਰ ਦੀਆਂ ਕੰਧਾਂ ਦੇ ਨਾਲ ਜੁੜੀਆਂ ਹੋਈਆਂ ਕੰਧਾਂ ਜਿਹੜੀਆਂ ਨੇ ਉਹ ਇਹ ਵਾਲੀਆਂ ਨੇ। ਦੂਸਰਾ ਵਾਲਾ ਤੇਲੀਆਂ ਦਾ ਦੱਸਿਆ ਜਾਂਦਾ ਸੀ, ਇਹਦੇ ਨਾਲ ਹੀ ਇਹ ਕਿ ਬਖਸ਼ੀ ਲੋਹਾਰ ਨੂੰ ਸੂਬੇਦਾਰ ਸਾਹਿਬ ਨੇ ਉਹ ਸਾਹਮਣੇ 5 ਕਿੱਲੇ ਜ਼ਮੀਨ ਦਿੱਤੀ ਸੀ। ਅੱਛਾ ਜੀ, ਖੂਹ ਦਿੱਤਾ ਸੀ ਜਿਹਦਾ ਨਾਮ ਬਖਸ਼ੀ ਲੋਹਾਰ ਦਾ ਖੂਹ। ਵਾਹ ਜੀ ਵਾਹ, ਇਹ ਜਗ੍ਹਾ ਜਿਹੜੀ ਦੱਸੀ ਜਾ ਰਹੀ ਹੈ, ਦੱਸ ਰਹੇ ਨੇ ਕਿ ਇਸ ਜਗ੍ਹਾ ਦੇ ਵਿੱਚ ਬਖਸ਼ੀ ਲੋਹਾਰ ਨੂੰ ਜਿਹੜੀ ਹੈ 5 ਕਿੱਲੇ ਜ਼ਮੀਨ, ਹਾਂ 5 ਏਕੜ 5 ਏਕੜ ਜ਼ਮੀਨ ਔਰ ਇੱਕ ਖੂਹ ਜਿਹੜਾ ਸੀ ਬੇਂਟ ਕੀਤਾ ਸੀ ਔਰ ਆਹ ਦਰਵਾਜ਼ੇ ਉਹਨੇ ਬਣਾਏ ਸੀ, ਬਖਸ਼ੀ ਲੋਹਾਰ ਨੇ ਬਣਾਏ ਨੇ। ਅੱਛਾ ਅੱਛਾ ਅੱਛਾ, ਇਸ ਘਰ ਦੇ ਜਿਹੜੇ ਸੋਹਣੇ ਬੂਹੇ ਜਿਹੜੇ ਤੁਹਾਨੂੰ ਮੈਂ ਦਿਖਾਏ ਨੇ ਇਹ ਬਖਸ਼ੀ ਲੋਹਾਰ ਨੇ ਬਣਾਏ ਸੀ ਔਰ ਫੈਮਿਲੀ ਫਰੈਂਡ ਸੀ ਇਸ ਵਾਸਤੇ ਸਰਦਾਰ ਜੀ ਉਹਨਾਂ ਨਾਲ ਬਹੁਤ ਪਿਆਰ ਕਰਦੇ ਸੀ ਔਰ ਇਹਨਾਂ ਦਾ ਬੇਟਾ ਜਿਹੜਾ ਸੀ ਅੱਲਾ ਰੱਖਾ, ਅੱਲਾ ਰੱਖਾ ਜਿਹੜਾ ਸੀ ਉਹ ਬਲਕਰ ਸਿੰਘ ਜੀ ਦਾ ਦੋਸਤ ਵੀ ਸੀ ਨਾ, ਤੇ ਇਸ ਵਾਸਤੇ ਹਾਣੀ ਸਨ, ਹੈ ਨੇ ਹੁਣ ਨਹੀਂ ਦੋਨੋਂ ਫੌਤ ਹੋ ਗਏ। ਅੱਛਾ ਜੀ, ਦੱਸਿਆ ਜਾ ਰਿਹਾ ਕਿ ਬਾਬਾ ਅੱਲਾ ਰੱਖਾ ਔਰ ਬਾਬਾ ਬਖਸ਼ੀ ਦੋਨੋਂ ਹੀ ਪੂਰੇ ਹੋ ਚੁੱਕੇ ਨੇ ਇਸ ਵੇਲੇ, ਹਾਂ ਉਮਰ ਸਨ ਉਹਨਾਂ ਦੇ। ਤੇ ਜੀ ਦੂਸਰਾ ਮੈਂ ਇੱਕ ਨਾਮ ਤੁਹਾਨੂੰ ਦੱਸਿਆ ਸੀ
ਦੂਸਰਾ ਬਸ਼ੀਰ ਵੱਲ ਗੁਲਾਮ ਮੁਹੰਮਦ ਹੋਣਾ ਹਾਂ ਜੀ ਉਹਨਾਂ ਦੇ ਨਾਮ ਜਿਹੜੇ ਸਨ ਡਿਫਰੈਂਟ ਨਾਮ ਲਏ ਜਾ ਰਹੇ ਨੇ ਇੱਕ ਤਾਂ ਹਾਂ ਰੱਖਾ ਐਂਡ ਹੁਸੈਨ ਬਾਬਾ ਹੁਸੈਨ ਵੀ ਸੀ ਕੋਈ ਬਾਬਾ ਹੁਸੈਨ ਇਸ ਪਾਸੇ ਅਗਲੇ ਪਾਸੇ ਅੱਛਾ ਜੀ ਬਾਬਾ ਹੁਸੈਨ ਦਾ ਘਰ ਜਿਹੜਾ ਉਹ ਇਸ ਪਾਸੇ ਵੇ ਹੈਂ ਠੀਕ ਬਾਬਾ ਹੁਸੈਨ ਦਾ ਘਰ ਅੱਛਾ ਅੱਛਾ ਉਹ ਇਹ ਦੇਖੋ ਜੀ ਇਹ ਘਰ ਜਿਹੜਾ ਬਾਬੇ ਹੁਸੈਨ ਦਾ ਬਲਕਰ ਸਿੰਘ ਜੀ ਜਿਹੜਾ ਤੁਸੀਂ ਯਾਦ ਕਰ ਰਹੇ ਸੀ ਕਿ ਬਾਬਾ ਹੁਸੈਨ ਇਹ ਬਿਲਕੁਲ ਦੇਖੋ ਘਰ ਨਾਲ ਜੁੜੇ ਹੋਏ ਨੇ ਇਹ ਉਹਨਾਂ ਦਾ ਪੁੱਤਰਵਾਨ ਹੈ ਇਹ ਉਹਨਾਂ ਦਾ ਪੁੱਤਰ ਹੈ ਅੱਗੇ ਉਹਨਾਂ ਦਾ ਬਾਬਾ ਗੁਲਾਮ ਮੁਹੰਮਦ ਦਾ ਘਰ ਅੱਛਾ ਜੀ ਗੁਲਾਮ ਮੁਹੰਮਦ ਇਹ ਬਾਬਾ ਗੁਲਾਮ ਮੁਹੰਮਦ ਦਾ ਘਰ ਔਰ ਉਹਨਾਂ ਨੇ ਦੱਸਿਆ ਸੀ ਮੀਆਂ ਲਾਲ ਲੁਹਾਰ ਜੀ ਹਾਂਜੀ ਇਹਨੂੰ ਲਾਲ ਲੁਹਾਰ ਕਹਿੰਦੇ ਇਹ ਲੁਹਾਰਾਂ ਦਾ ਘਰ ਬਾਬਾ ਗੁਲਾਮ ਅਹਿਮਦ ਲੁਹਾਰ ਸੀ ਨਾ ਅੱਛਾ ਬਾਬਾ ਲਾਲ ਅਹਿਮਦ ਲੁਹਾਰ ਦਾ ਘਰ ਇਹ ਵੇ ਔਰ ਬਾਬਾ ਜਿਹੜੇ ਇਹ ਦੱਸੇ ਕਿਹੜੇ ਇਹ ਉਹ ਬਖਸ਼ੀ ਸਾਹਿਬ ਅੱਛਾ ਬਾਬਾ ਬਖਸ਼ੀ ਦਾ ਘਰ ਇਹ ਵਾਲਾ ਸੀ ਇਹ ਬਾਬਾ ਬਖਸ਼ੀ ਦਾ ਘਰ ਹੈ ਬਲਕਰ ਸਿੰਘ ਜੀ ਜਿਹੜੇ ਤੁਹਾਡੇ ਬਚਪਨ ਦੇ ਦੋਸਤ ਸਨ ਇਹ ਉਹਨਾਂ ਦੇ ਘਰ ਨੇ ਹੁਣ ਇਹ ਉਹਨਾਂ ਦਾ ਪੋਤਾ ਜਾਂ ਬੇਟਾ ਇਹ ਪੋਤਾ ਅੱਛਾ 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 ਇਹਨਾਂ ਦਾ ਪੋਤਾ ਹੈ ਜੀ ਠੀਕ ਹੈ ਅਤੇ ਇਸ ਤਰ੍ਹਾਂ ਕਰਕੇ ਬਜ਼ੁਰਗ ਤਕਰੀਬਨ ਹਾਲ ਪੂਰੇ ਹੋ ਗਏ ਨੇ ਸਾਰੇ ਬਜ਼ੁਰਗ ਬਲਕਰ ਸਿੰਘ ਜੀ ਸਾਰੇ ਪੂਰੇ ਹੋ ਚੁੱਕੇ ਨੇ ਔਰ ਨਵੀਂ ਪੋਦ ਅੱਗੇ ਅੱਗੋਂ ਜਿਹੜੇ ਗ੍ਰੈਂਡ ਉਹਨਾਂ ਦੇ ਚਿਲਡਰਨ ਨੇ ਔਰ ਉਹਨਾਂ ਨੂੰ ਸ਼ਾਇਦ ਇਸ ਬਾਰੇ ਨਾ ਪਤਾ ਹੋਵੇ ਗੁਰਦੁਆਰਾ ਜਿਹੜਾ ਸੀ ਉਹ ਮੈਂ ਲਾਸਟ ਟਾਈਮ ਵੀ ਦੱਸਿਆ ਸੀ ਹੁਣ ਮੈਂ ਫਿਰ ਦੱਸ ਰਿਹਾ ਵਾਂ ਕਿ ਗੁਰਦੁਆਰਾ ਜਿਹੜਾ ਉਹ ਅਲੋਪ ਹੋ ਚੁੱਕਿਆ ਖਤਮ ਹੋ ਚੁੱਕਿਆ ਜੀ ਹਾਂ ਗੌਰਮੈਂਟ ਦੇ ਅੰਡਰ ਹੈ ਜਗ੍ਹਾ ਜੀ ਆਹ ਦੱਸ ਰਹੇ ਨੇ ਕਿ ਗੁਰਦੁਆਰੇ ਵਾਲੀ ਜਗ੍ਹਾ ਜਿਹੜੀ ਉਹ ਗੌਰਮੈਂਟ ਦੇ ਅੰਡਰ ਹੈ ਔਰ ਇੱਥੇ ਖਾਲਬਨ ਇਸ ਜਗ੍ਹਾ ਦੇ ਉੱਤੇ ਸੀ ਗੁਰਦੁਆਰਾ ਉਹ ਸਾਹਮਣੇ ਹਾਂਜੀ ਹਾਂਜੀ ਤਕਰੀਬਨ ਉਹ ਜਿਹੜੀ ਬਿਲਡਿੰਗ ਸੀ ਹਾਂਜੀ ਅੱਛਾ ਖਾਲੀ ਉਹ ਜਗ੍ਹਾ ਨਹੀਂ ਆ ਖਾਲੀ ਹੈ ਤਕਰੀਬਨ ਚਾਰ ਦੀਵਾਰੀ ਹੋਈ ਸੀ ਉਹ ਵੱਡੀ ਬਿਲਡਿੰਗ ਦੇ ਕੋਲ ਆ ਉਹਦੇ ਨਾਲ ਹੀ ਉਹਦੇ ਪਾਸ ਠੀਕ ਹੈ ਜੀ ਇਹ ਦੱਸਿਆ ਜਾ ਰਿਹਾ ਜੀ ਇਹ ਵੱਡੀ ਜਿਹੜੀ ਬਿਲਡਿੰਗ ਹੈ ਇਹਦੇ ਨਾਲ ਗੁਰਦੁਆਰੇ ਦੀ ਜਗ੍ਹਾ ਜਿਹੜੀ ਹੈ ਗੁਰਦੁਆਰੇ ਸਾਹਿਬ ਦੀ ਔਕਾਫ ਕੋਲ ਹੈ ਔਰ ਜਗ੍ਹਾ ਹਲੇ ਵੀ ਖਾਲੀ ਹੈ ਉਹਦੇ 'ਤੇ ਕੁਝ ਨਹੀਂ ਬਣਿਆ ਗੁਰਦੁਆਰੇ ਵਾਲੀ ਜਗ੍ਹਾ ਠੀਕ ਹੋ ਗਿਆ ਜੀ ਮਾਸਟਰ ਜਵੇਦ ਸਾਹਿਬ ਫਿਰ ਇੱਕ ਵਾਰੀ ਤੁਹਾਡਾ ਬਹੁਤ ਸ਼ੁਕਰੀਆ ਤੁਹਾਡੇ ਘਰ ਅਸੀਂ ਫਿਰ ਇੱਕ ਵਾਰੀ ਆ ਗਏ ਹਾਂ ਠੀਕ ਹੈ ਜੀ ਔਰ ਸਰਦਾਰ ਚੌਧਰੀ ਕੇਸਰ ਸਿੰਘ ਜਿਹੜੇ ਨੇ ਮੈਂ ਕਹਾਂਗਾ ਕਿ ਅੱਲਾਹ ਤਾਲਾ ਉਹਨਾਂ ਦੀ ਰੂਹ ਨੂੰ ਇਮਾਨ ਦੇਵੇ ਔਰ ਉਹਨਾਂ ਦੇ ਜਿਹੜੇ ਬੱਚੇ ਨੇ ਬਲਕਰ ਸਿੰਘ ਸਾਹਿਬ ਜਿਹੜੇ ਨੇ ਉਹ ਮੇਰਾ ਖਿਆਲ ਹੈ ਦੇਖ ਕੇ ਆਪਣੇ ਘਰ ਨੂੰ ਅਤੇ ਇਹ ਜਗ੍ਹਾ ਜਿੱਥੇ ਤੁਸੀਂ ਬੈਠੇ ਹੋ ਸ਼ਾਇਦ ਉਹਨਾਂ ਦੀਆਂ ਵੀ ਇੱਥੇ ਯਾਦਾਂ ਜੁੜੀਆਂ ਹੋਣਗੀਆਂ ਉਹ ਇੱਥੇ ਖੇਡਦੇ ਰਹੇ ਨੇ ਉਹ ਬਹੁਤ ਹੀ ਉਦੋਂ ਜਵਾਨੀ ਸੀਗੀ ਕੁਝ ਮੇਰੇ ਖਿਆਲ ਜਦੋਂ ਗਏ ਨੇ 14-15 ਸਾਲ ਦੇ ਅੱਛਾ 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 ਉਦੋਂ ਚੜ੍ਹਦੀ ਜਵਾਨੀ ਸੀ ਸ਼ੌਕ ਸੀ ਉਹਨਾਂ ਰਿਕਾਰਡਿੰਗ ਦਾ ਉਹਨਾਂ ਦੇ ਕੋਲ ਇੱਕ ਤਵੇ ਵਾਲੀ ਰਿਕਾਰਡਿੰਗ ਮਸ਼ੀਨ ਸੀ ਇੱਥੇ ਉਹ ਗਾਣੇ ਸੁਣ ਦਿੰਦੇ ਆ ਇੱਥੇ ਬਹਿ ਕੇ ਉਹਨਾਂ ਨੇ ਬੜੇ ਗਾਣੇ ਸੁਣੇ ਨੇ ਅੱਛਾ ਤੁਹਾਨੂੰ ਕਿਸ ਤਰ੍ਹਾਂ ਗੱਲ ਪਤਾ ਬਾਲ ਸਾਹਿਬ ਦੱਸਦੇ ਮੈਂ ਅੱਛਾ ਅੱਛਾ ਬਾਲਾ ਸਾਹਿਬ ਉਹਨਾਂ ਕੋਲ ਇੱਕ ਤਵੇ ਵਾਲੀ ਮਸ਼ੀਨ ਸੀ ਉਹਦੇ ਤੇ ਬਹਿ ਕੇ ਇੱਥੇ ਗਾਣੇ ਸੁਣਦੇ ਨੇ ਉਹ ਬੜਾ ਸ਼ੌਕੀਨ ਤੁਸੀਂ ਇਸ ਪਾਸੇ ਉਹ ਬਹੁਤ ਮਜ਼ਾਜ ਬੰਦੇ ਹਨ ਅੱਛਾ ਛੋਟਾ ਬੇਟਾ ਜਿਹੜਾ ਸੀ ਬਹੁਤ ਲਾਡਲਾ ਸੀ ਸੂਬੇਦਾਰ ਸਾਹਿਬ ਦਾ ਛੋਟਾ ਬੇਟਾ ਜਿਹੜਾ ਨਾ ਹਾਂਜੀ ਹਾਂਜੀ ਬਹੁਤ ਹੀ ਲਾਡਲਾ ਬੇਟਾ ਅੱਛਾ ਉਹਨਾਂ ਦੇ ਜਿਹੜੇ ਬਲਕਰ ਸਿੰਘ ਜੀ ਸਨ ਉਹਨਾਂ ਕੋਲ ਆਪਣੀ ਉਸ ਵੇਲੇ ਰਿਕਾਰਡਿੰਗ ਜਿਹੜੀ ਸੀ ਵਾਹ ਜੀ ਵਾਹ ਤਵੇ ਵਾਲੀ ਜਿਹੜੀ ਹੈ ਅਤੇ ਹੁਣ ਅਸੀਂ ਦੇਖਣਾ ਚਾਹਾਂਗੇ ਉਹਨਾਂ ਦਾ ਖੂਹ ਜਿਹੜੀ ਜਗ੍ਹਾ ਦੇ ਉੱਤੇ ਮੇਨ ਖੂਹ ਸੀ ਉਹ ਜਿੱਥੇ ਬੋਰਡ ਦਾ ਦਰਖਤ ਮੈਨੂੰ ਨਜ਼ਰ ਆਇਆ ਪਿੰਡੋਂ ਬਾਰ ਬਾਰ ਜਿਹੜੀ ਉਹ ਜ਼ਮੀਨ ਉਹਨਾਂ ਨੇ ਦੱਸਿਆ ਕਿ ਘੱਟੋ ਘੱਟ ਜਿਹੜੀ ਹੈ ਉਸ ਵੇਲੇ ਦੀ ਜਿਹੜੀ ਜ਼ਮੀਨ ਹੈ ਇੱਕ ਮੁਰੱਬਾ ਲੈਂਡ ਕਮ ਅਜ਼ ਕਮ ਸੀ ਜਿਹਦੇ ਮੁਤਲਕ ਅੱਛਾ ਬਾਗ ਜਿਹੜਾ ਹੁੰਦਾ ਸੀ ਬਾਗ ਵੀ ਉਹ ਦਿਖਾ ਦਿੰਦੇ ਚਲੋ ਮੈਂ ਨਾਲ ਤੁਹਾਨੂੰ ਲੈ ਕੇ ਚੱਲਣਾ ਵਾਂ ਫਿਲ ਵਕਤ ਜਿਹੜਾ ਵੀਰ ਯਾਰਵਿੰਦਰ ਜੀ ਯਾਦਵਿੰਦਰ ਵੀਰ ਜੀ ਫਿਲਹਾਲ ਜਿਹੜਾ ਅਸੀਂ ਇੱਥੇ ਇਹਨੂੰ ਵਾਇੰਡ ਅਪ ਕਰਾਂਗੇ ਔਰ ਘਰ ਵਾਲੀ ਗੱਲ ਖਤਮ ਕਰਕੇ ਅਤੇ ਅਸੀਂ ਹੁਣ ਨਿਕਲਾਂਗੇ ਬਾਹਰ ਗਲੀ ਮੁਹੱਲੇ ਵਿੱਚ ਅਗਰ ਕੋਈ ਬਜ਼ੁਰਗ ਜ਼ਿੰਦਾ ਹੈ ਔਰ ਦਾਦਾ ਜੀ ਦੀ ਕੋਈ ਯਾਦ ਤਾਜ਼ਾ ਹੋ ਸਕਦੀ ਹੈ ਤਾਂ ਅਸੀਂ ਯਾਦਾਂ ਤਾਜ਼ੀਆਂ ਕਰਨ ਵਾਸਤੇ ਚੱਲਦੇ ਹਾਂ ਫਿਲ ਵਕਤ ਮੈਨੂੰ ਇਜਾਜ਼ਤ ਦਿਓ ਫਿਰ ਦੇਖਦੇ ਰਹੋ ਖਾਲਸਾ ਰਾਜ ਫੁੱਟਸਟੈਪਸ ਇਨ ਪਾਕਿਸਤਾਨ ਔਰ ਸਟੇਟ ਹਿਸਟੋਰੀਕਲ ਪਲੇਸਿਸ ਆਫ ਪਾਕਿਸਤਾਨ ਔਰ ਪੰਜਾਬੀ ਕਲਚਰ ਐਂਡ ਹੈਰੀਟੇਜ ਤਮਾਮ ਨੂੰ ਲੈ ਕੇ ਅੱਜ ਮੈਂ ਪਹੁੰਚਿਆ ਸੀ ਚੌਧਰੀ ਸਰਦਾਰ ਕੇਸਰ ਸਿੰਘ ਜੀ ਦੇ ਘਰ ਵਿੱਚ ਔਰ ਉਹਨਾਂ ਦੇ ਬੇਟੇ ਬਲਕਰ ਸਿੰਘ ਔਰ ਗੁਰਬਚਨ ਸਿੰਘ ਜੀ ਦੇ ਔਰ ਉਹਨਾਂ ਦੀ ਸਿਸਟਰ ਜਿਹੜੀ ਹੈ ਕਰਤਾਰ ਕੌਰ ਉਹਨਾਂ ਦੀਆਂ ਯਾਦਾਂ ਤਾਜ਼ੀਆਂ ਕਰਨ ਵਾਸਤੇ ਫਿਰ ਮਿਲਾਂਗਾ ਫਿਲ ਵਕਤ ਇਜਾਜ਼ਤ ਦਿਓ ਰੱਬ ਰਾਖਾ